दर्शकों मेरे यानी संदीप बाजवा वालों प्यार भरी सत श्री अकाल। खालसा कॉलेज अमृतसर के विद्यार्थियों दी जरूरतों के अनुसार वख-वख सैल बनाए गए। इन्हों बच्चों ट्रेनिंग दी जाती है, इन्हों के कैंप लगते हैं, इन्हों दी प्लेसमेंट्स होंगे, तो इस ही इन्हों फ्यूचर बारे इन्हों भविख बारे गाइड भी किया जाता। सो ओवरऑल गल करिए सारे जो सैल ने यह एज ए मैंटर काम करते हैं इन्होंने बच्चों के। सो अज थानू लैके जावांगे खालसा कॉलेज अमृतसर के ट्रेनिंग एंड प्लेसमेंट सैल के, इस तो बाद रूबरू कराने जी करियर एंड गाइडेंस सैल के। सो हम अभी पहुंचे हैं जी ट्रेनिंग एंड प्लेसमेंट सैल के, जिसे गलबात करते हैं जी ट्रेनिंग एंड प्लेसमेंट सैल के डायरेक्टर प्रोफेसर हरभजन सिंह जी के। सत श्री अकाल सर। सर के सी जी सी टीवी स्वागत है। थैंक यू सर। सब तो पहले तो जो ट्रेनिंग एंड प्लेसमेंट सैल है ये कदों बनाया गया, किस परपज से बनाया? जी ट्रेनिंग एंड प्लेसमेंट सैल का पहला नाम सीगा प्लेसमेंट सैल। प्लेसमेंट सैल 2007 जो खालसा कॉलेज स्टार्ट हुआ सीगा। उस बाद जो डॉक्टर महत सिंह एज ए प्रिंसिपल खालसा कॉलेज आए थे, उन्होंने यही रिसपोंसिबिलिटी मैंने दिती। फिर असी यह नाम प्रिंसिपल साहब की सलाह के नाल ट्रेनिंग एंड प्लेसमेंट सैल रखे, क्योंकि विदाउट ट्रेनिंग प्लेसमेंट पॉसीबल नहीं है। इस करके असी पहला बच्चों को ट्रेनिंग भी देने हैं, तो उस बाद फिर प्लेसमेंट करिए। सर मेजर पर्पस की सीखा जो मैं ट्रेनिंग एंड प्लेसमेंट सेल बनाया गया? देखो ये चीज जी दो तरह की जॉब जी असी जो मोटे तौर पर गल करिए गवर्नमेंट जॉब होंगे, तो दूसरा प्राइवेट जॉब होंगे। हम जिमें समय के हिसाब न गवर्नमेंट जॉब की गिनती घट रही है, तो प्राइवेट जॉब की गिनती बढ़ रही है। तो इस सनैरियो फिर साढ़ा जो एजुकेशनल इंस्टीट्यूशन जी ने साड़ी रिसपोंसिबिलिटी बन जाती है कि बच्चों प्राइवेट सैक्टर से ऑब्जर्व करने वास्ते उन्होंने समय का हानि बनाया जाए। तो प्राइवेट जो नैशनल मल्टीनैशनल कंपनीज आ उन्होंने प्लेसमेंट बच्चों की करवाई जाए, क्योंकि जो गवर्नमेंट जॉब्स घट गए तो अल्टरनेट फिर प्राइवेट सैक्टर से बच्चों ऑब्जर्व होना बड़ा जरूरी है। तो जे प्लेसमेंट सैल नहीं है, जो असी संस्था के प्लेसमेंट्स नहीं हो रही, तो वो बच्चे जो गवर्नमेंट जॉब्स घट रही ने फिर बच्चों वास्ते कोई फ्यूचर जिहड़ा वा ओह एडा ब्राइट नहीं रह जांदा। ते सर तुसी गल कर रहे सीगे ट्रेनिंग एंड प्लेसमेंट दी, ते विच वर्ड है ट्रेनिंग। ट्रेनिंग दे किद्दां किद्दां बच्चों नूं जिहड़ा ट्रेन कीता जांदा इत्थे? इहदे वक्त असी बच्चों नूं जिवें हुण बच्चों दे एग्जाम हो रहे आ, स्टैम्प दे पंजवें सेमेस्टर दे बच्चे एग्जाम दे रहे आ, जिहड़ी तीन साल दी डिग्री आ सिक्स सेमेस्टर दे बच्चे दी प्लेसमेंट होणी आ। ਉਹਦੇ ਵਾਸਤੇ ਆਫਟਰ ਐਗਜ਼ਾਮ ਅਸੀਂ ਬੱਚਿਆਂ ਦੀ ਪਹਿਲਾਂ ਟ੍ਰੇਨਿੰਗ ਕਰਨੀ ਆ, ਉਹਦੇ ਵਾਸਤੇ ਵਰਕਸ਼ਾਪਸ ਸੈਮੀਨਾਰਜ ਸਕਿੱਲ ਡਿਵੈਲਪਮੈਂਟ ਪਰਸਨੈਲਿਟੀ ਡਿਵੈਲਪਮੈਂਟ ਦੀਆਂ ਕਲਾਸ ਜਿਹੜੀਆਂ ਕਮਿਊਨੀਕੇਸ਼ਨ ਸਕਿੱਲਸ ਪਾਸ ਕਰਕੇ, ਕਿਉਂਕਿ ਕਈ ਬੱਚਿਆਂ ਨੂੰ ਸਬਜੈਕਟ ਦੀ ਨੌਲੇਜ ਤਾਂ ਬਹੁਤ ਹੁੰਦੀ ਆ ਲੇਕਿਨ ਉਹਨਾਂ ਦੀ ਕਮਿਊਨੀਕੇਸ਼ਨ ਸਕਿੱਲਸ ਜਿਹੜੀਆਂ ਉਹ ਚੋਂ ਵੀਕ ਹੁੰਦੇ ਆ, ਫਿਰ ਉਹਨਾਂ ਦੇ ਅਸੀਂ ਜਿਹੜੀਆਂ ਕਲਾਸ ਜਿਹੜੀਆਂ ਉਹ ਆ ਕਾਲਜ ਲੈਵਲ 'ਤੇ ਕੰਡਕਟ ਕਰਦੇ ਹਾਂ। ਔਰ ਪ੍ਰਿੰਸੀਪਲ ਸਾਹਿਬ ਵੱਲੋਂ ਸਾਨੂੰ ਵਿੱਚ ਪੂਰਨ ਸਹਿਯੋਗ ਮਿਲਦਾ, ਜਦੋਂ ਵੀ ਅਸੀਂ ਕੋਈ ਬਾਹਰੋਂ ਕੋਈ ਟ੍ਰੇਨਰ ਬੁਲਾ ਕੇ ਬੱਚਿਆਂ ਨੂੰ ਕੋਈ ਟ੍ਰੇਨਿੰਗ ਦਵਾਉਣੀ ਹੋਵੇ, ਕੋਈ ਹਾਇਰ ਕਰਨਾ ਹੋਵੇ, ਤਾਂ ਸਾਨੂੰ ਪ੍ਰਿੰਸੀਪਲ ਸਾਹਿਬ ਵੱਲੋਂ ਕਦੀ ਵੀ ਕੋਈ ਵਿੱਚ ਹਮੇਸ਼ਾ ਹੋਰ ਸਹਿਯੋਗ ਦਿੰਦੇ ਆ। ਇੱਕ ਸਰ ਤੁਸੀਂ ਕੰਪਨੀਜ਼ ਦੀ ਗੱਲ ਕਰ ਰਹੇ ਸੀ, ਮਲਟੀਨੈਸ਼ਨਲ ਕੰਪਨੀਜ਼ ਦੀ ਗੱਲ ਚੱਲ ਰਹੀ ਹੈ, ਜਿਹੜੀ ਕੰਪਨੀਜ਼ ਆ ਉਹਨਾਂ ਨੂੰ ਤੁਸੀਂ ਕੰਟੈਕਟ ਕਰਦੇ ਹੋ ਜਾਂ ਉਹ ਕੰਪਨੀਜ਼ ਤੁਹਾਨੂੰ? ਨਹੀਂ ਸਮਝ ਜੀ, ਇਹ ਬੋਥ ਵੇ ਪ੍ਰੋਸੈਸ ਹੈ। ਓਕੇ। ਕਈ ਵਾਰੀ ਕੰਪਨੀ ਜਿਹੜੀਆਂ ਨੇ ਉਹ ਸਾਨੂੰ ਕੰਟੈਕਟ ਕਰਦੇ ਆ, ਕਈ ਵਾਰੀ ਅਸੀਂ ਕੰਪਨੀ ਨੂੰ ਕੰਟੈਕਟ ਕਰਦੇ ਹਾਂ, ਕਿਉਂਕਿ ਹੁਣ ਸਾਡੇ ਕੋਲ ਕੰਪਨੀ ਦਾ ਡਾਟਾਬੇਸ ਵੀ ਬਣ ਚੁੱਕਾ, ਅਸੀਂ ਵੀ ਉਹਨਾਂ ਨਾਲ ਇੰਟੈਚ ਰਹਿੰਦੇ ਹਾਂ, ਸਾਡੇ ਕੋਲ ਕੰਟੈਕਟ ਨੰਬਰ ਵੀ ਉਹਨਾਂ ਦੇ ਈਮੇਲ ਐਡਰੈਸ ਵੀ ਹੈਗੇ ਆ, ਅਸੀਂ ਵੀ ਈਮੇਲ 'ਚ ਉਹਨਾਂ ਨੂੰ ਪਾਉਂਦੇ ਹਾਂ। ਔਰ ਕੰਪਨੀ ਦੀ ਜਦੋਂ ਰਿਕੁਆਇਰਮੈਂਟ ਹੁੰਦੀ ਆ, ਕਿਉਂਕਿ ਅਸੀਂ ਕਾਫੀ ਕੰਪਨੀ ਨਾਲ ਹੁਣ ਅਟੈਚ ਹੋ ਚੁੱਕੇ ਹਾਂ, ਅਤੇ ਕੰਪਨੀ ਵੱਲੋਂ ਵੀ ਸਾਨੂੰ ਈਮੇਲ ਆਉਂਦੀਆਂ ਰਹਿੰਦੀਆਂ, ਅਤੇ ਦੋਨਾਂ ਸਾਈਡ 'ਤੇ ਕੰਪਨੀ ਵੀ ਕੰਟੈਕਟ ਕਰਦੀਆਂ ਸਨ ਅਤੇ ਅਸੀਂ ਵੀ ਕੰਪਨੀ ਨੂੰ ਕੰਟੈਕਟ ਕਰਦੇ। ਸਰ ਹੁਣ ਤੱਕ ਕਿੰਨੇ ਜਿਹੜੇ ਸਟੂਡੈਂਟਸ ਉਹਨਾਂ ਦੀ ਪਲੇਸਮੈਂਟ ਹੋ ਚੁੱਕੀ ਹੈ, ਅਤੇ ਸਪੈਸ਼ਲ ਕਿਹੜੀਆਂ ਕਿਹੜੀਆਂ ਕੰਪਨੀਜ਼ ਆ ਜਿਨ੍ਹਾਂ ਵਿੱਚ ਇਹ ਪਲੇਸਮੈਂਟ ਜਿਹੜੀ ਹੋਈ ਹੈ ਬੱਚਿਆਂ ਦੀ? ਨਹੀਂ ਕੰਪਨੀ ਅਸੀਂ ਗਿਣ ਲੱਗਾਂਗੇ ਤਾਂ ਬਹੁਤ ਕੰਪਨੀ ਆ, ਮੈਂ ਮੋਟੇ ਤੌਰ 'ਤੇ 5-7 ਦਾ ਨਾਮ ਗਿਣਦਾ, ਜਿਵੇਂ ਵਿਪਰੋ ਕੰਪਨੀ ਆ, ਟੀ ਸੀ ਐੱਸ, ਐਚ ਡੀ ਐਫ ਸੀ ਬੈਂਕ, ਆਈ ਸੀ ਐੱਸ ਸੀ ਬੈਂਕ, ਟੈਕ ਮਹਿੰਦਰਾ, ਇਸ ਤਰ੍ਹਾਂ ਬਹੁਤ ਕੰਪਨੀ ਹੈ ਜਿਨ੍ਹਾਂ 'ਚ ਅਸੀਂ ਬੱਚੇ ਪਲੇਸ ਕਰਵਾਏ ਨੇ। ਔਰ ਨੈਸ਼ਨਲ ਮਲਟੀਨੈਸ਼ਨਲ ਕੰਪਨੀ ਬਹੁਤ ਨੇ, ਅਤੇ ਬੱਚਿਆਂ ਦੀ ਗਿਣਤੀ ਇਹ ਡਿਪੈਂਡ ਕਰਦੀ ਹੈ, ਜਿਵੇਂ ਹੁਣ ਕੋਵਿਡ ਦਾ ਸਮਾਂ ਲੰਘ ਕੇ ਗਿਆ, ਇਸ ਸਾਲ ਅਸੀਂ ਇਹਦੇ ਕੰਪਨੀ ਪਲੇਸਮੈਂਟ ਹੁਣ ਆਫਟਰ ਐਗਜ਼ਾਮ ਬੱਚਿਆਂ ਦੀ ਸ਼ੁਰੂ ਕਰਾਂਗੇ। ਪਹਿਲਾਂ ਕਿਉਂਕਿ ਬੱਚੇ ਘਰਾਂ 'ਚ ਰਹੇ ਆ, ਟ੍ਰੇਨਿੰਗ ਵੀ ਪਹਿਲਾਂ ਹੁਣ ਕਰਵਾਉਣੀ ਆ, ਅਤੇ ਪਹਿਲਾਂ ਸਾਡੀਆਂ ਪਿਛਲੇ 4-5 ਸਾਲ ਤੋਂ ਬਹੁਤ ਪਲੇਸਮੈਂਟਸ ਹੋਈਆਂ।
ਸਰ ਹੁਣ ਗੱਲ ਕਰੀਏ ਤਾਂ ਕੋਵਿਡ-19 ਦਾ ਟਾਈਮ ਜਿਹੜਾ ਲੰਘ ਚੁੱਕਿਆ ਹੈ, ਕਾਲਜਸ ਜਿਹੜੇ ਉਹ ਫਿਰ ਤੋਂ ਰੀਓਪਨ ਹੋ ਚੁੱਕੇ ਆ, ਹੁਣ ਤੁਹਾਡੇ ਫਿਊਚਰ ਜਿਹੜੇ ਪਲਾਨਸ ਆ ਉਹ ਕੀ ਨੇ? ਨਹੀਂ ਮੈਂ ਜਿਵੇਂ ਹੁਣੇ ਦੱਸਿਆ ਕਿ ਹੁਣ ਬੱਚੇ ਐਗਜ਼ਾਮ ਤੋਂ ਬਾਅਦ ਇਮੀਡੀਏਟਲੀ ਅਸੀਂ ਮਿਡ ਮਾਰਚ ਦੇ ਵਿੱਚ ਬੱਚਿਆਂ ਦੀਆਂ ਟ੍ਰੇਨਿੰਗ ਕਲਾਸਿਸ ਸ਼ੁਰੂ ਕਰ ਰਹੇ ਹਾਂ। ਦੂਸਰੇ ਕਿ ਜਿਵੇਂ ਕੋਵਿਡ ਦੌਰਾਨ ਜਿਹੜਾ ਜੋਬਸ ਦਾ ਤਰੀਕਾ ਵੀ ਆਪਾਂ ਕਹਿ ਸਕਦੇ ਹਾਂ ਕਿ ਚੇਂਜ ਹੋ ਗਿਆ, ਕਿਉਂਕਿ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਜ਼ ਆ ਉਹ ਵੀ ਹੁਣ ਵਰਕ ਫਰੋਮ ਹੋਮ ਦਾ ਕਲਚਰ ਜਿਹੜਾ ਸ਼ੁਰੂ ਹੋ ਚੁੱਕਾ। ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਵੀ ਅੱਗੋਂ ਕੋਈ ਮੈਂਟਲੀ ਪ੍ਰਿਪੇਅਰ ਕਰਾਂਗੇ, ਟ੍ਰੇਨ ਕਰਾਂਗੇ ਕਿ ਉਹ ਵਰਕ ਫਰੋਮ ਹੋਮ ਵੀ ਕਰ ਸਕਣ, ਔਰ ਕਿਹੜੀ ਕਿਹੜੀ ਜੋਬਸ ਹੈਗੀਆਂ ਜਿੱਥੇ ਵਰਕ ਫਰੋਮ ਹੋਮ ਪੋਸੀਬਲ ਆ। ਇਨ ਕੇਸ ਫਿਊਚਰ ਦੇ ਵਿੱਚ ਜੇ ਰੀਸੈਂਟ ਫਿਊਚਰ ਦੇ ਵਿੱਚ ਕੋਈ ਇਹ ਚੱਲਦਾ ਟ੍ਰੈਂਡ ਵਰਕ ਫਰੋਮ ਹੋਮ ਦਾ, ਤਾਂ ਉਹਦੇ ਵਾਸਤੇ ਵੀ ਬੱਚਿਆਂ ਨੂੰ ਅਸੀਂ ਪ੍ਰਿਪੇਅਰ ਕਰਾਂਗੇ ਕਿ ਉਹ ਕਿਵੇਂ ਉਹ ਕਰ ਸਕਦੇ। ਤੇ ਸਰ ਜਿੱਦਾਂ ਤੁਹਾਡਾ ਇਹ ਸੈੱਲ ਆ, ਇਹਦੇ ਵਿੱਚ ਕੋਈ ਬਾਹਰੋਂ ਸਟੂਡੈਂਟ ਵੀ ਆ ਕੇ ਜੁਆਇਨ ਕਰ ਸਕਦਾ ਹੈ, ਜਾਂ ਫਿਰ ਜਿਹੜੇ ਕਾਲਜ ਡਿਪਾਰਟਮੈਂਟ ਦੇ ਵੱਖਰੇ ਵੱਖਰੇ ਸਟੂਡੈਂਟ ਆ, ਕਿਸ ਟੀਚਰ ਨੂੰ ਮਿਲਣ ਅਗਰ ਉਹ ਇਸ ਸੈੱਲ ਦਾ ਹਿੱਸਾ ਬਣਦਾ ਹੈ? ਸਰੀ ਜੀ ਮੇਲੀ ਤਾਂ ਅਸੀਂ ਆਪਣੇ ਕਾਲਜ ਵਾਸਤੇ ਆ। ਠੀਕ ਹੈ ਸਰ। ਤੇ ਕੋਈ ਰਿਹਾ ਨਹੀਂ ਆ, ਜੇ ਕੋਈ ਬੱਚਾ ਬਾਹਰੋਂ ਆ ਕੇ ਸਾਡੀ ਪਲੇਸਮੈਂਟ ਡਰਾਈਵ 'ਚ ਬੈਠੇ, ਜੇ ਕੋਈ ਆਉਣਾ ਚਾਹੇ ਤਾਂ ਸਾਡੇ ਵੱਲੋਂ ਵੈਲਕਮ ਹੈ, ਅਸੀਂ ਤਾਂ ਉਹਨੂੰ ਨਾ ਨਹੀਂ ਕੀਤੀ, ਆ ਕੇ ਸਾਡੀ ਪਲੇਸਮੈਂਟ ਡਰਾਈਵ 'ਚ ਬੱਚਾ ਬਾਹਰ ਤਾਂ ਬੈਠ ਸਕਦਾ ਹੈ। ਤੇ ਸਰ ਤੁਸੀਂ ਡਿਪਾਰਟਮੈਂਟਸ ਦਾ ਕੋਈ ਸੈੱਲ ਜਾਂ? ਹਾਂ, ਅਸੀਂ ਇਹ ਆ ਕਿ ਅਸੀਂ ਜਿਹੜੀਆਂ ਪਲੇਸਮੈਂਟ ਡਰਾਈਵਸ ਕਰਦੇ ਹਾਂ, ਉਹਨਾਂ ਜਿਵੇਂ ਮੈਂ ਕੰਪਿਊਟਰ ਸਾਇੰਸ ਡਿਪਾਰਟਮੈਂਟ ਬਲੋਕ ਕਰਦਾ ਹਾਂ, ਸਾਡੇ ਖਾਲਸਾ ਕਾਲਜ ਬਹੁਤ ਜ਼ਿਆਦਾ ਡਿਪਾਰਟਮੈਂਟਸ ਨੇ, ਅਤੇ ਇਹ ਫੈਕਲਟੀ ਵਾਈਜ਼ ਅਸੀਂ ਪਲੇਸਮੈਂਟ ਕੋਆਰਡੀਨੇਟਰ ਵੀ ਬਣਾਏ ਨੇ, ਜਿਵੇਂ ਸਾਇੰਸ ਦੇ ਵਿੱਚ ਆ, ਐਗਰੀਕਲਚਰ 'ਚ ਆ, ਕਾਮਰਸ ਦੇ ਵਿੱਚ ਆ, ਔਰ ਉਹ ਜਿਹੜੇ ਕੋਆਰਡੀਨੇਟਰ ਨੇ ਉਹ ਆਪਣੇ ਲੈਵਲ 'ਤੇ ਵੀ ਆਪਣੇ ਡਿਪਾਰਟਮੈਂਟ ਦੀ ਪਲੇਸਮੈਂਟ ਦੇਖਦੇ ਆ, ਔਰ ਜੇ ਕੋਈ ਉਹਨਾਂ ਨੂੰ ਪਤਾ ਲੱਗਦਾ ਰਿਕੁਆਇਰਮੈਂਟ ਦਾ, ਤਾਂ ਸਾਡੇ ਪਲੇਸਮੈਂਟ ਸੈੱਲ ਨਾਲ ਫਿਰ ਕੰਟੈਕਟ ਕਰਦੇ ਆ, ਤਾਂ ਅਸੀਂ ਪਲੇਸਮੈਂਟ ਡਰਾਈਵ ਜਿਹੜੀ ਕੰਡਕਟ ਕਰਦੇ ਹਾਂ। ਅਤੇ ਮੇਰੇ ਤੋਂ ਬਾਅਦ ਤੁਸੀਂ ਹੁਣ ਇਹ ਕੋਆਰਡੀਨੇਟਰ ਦੀ ਗੱਲ ਕੀਤੀ ਆ, ਅਤੇ ਮੇਰੇ ਤੋਂ ਬਾਅਦ ਸਾਡੇ ਡਾਕਟਰ ਹਰੀਤ ਕੌਰ ਨੇ ਕੰਪਿਊਟਰ ਸਾਇੰਸ ਡਿਪਾਰਟਮੈਂਟ ਦੇ, ਉਹ ਮੇਨਲੀ ਮੇਰੇ ਨਾਲ ਦੇਖ ਰਹੇ ਨੇ ਪਲੇਸਮੈਂਟ ਸੈੱਲ। ਤੇ ਸਰ ਤੁਹਾਡੀ ਕੋਈ ਵੈਬਸਾਈਟ ਵਗੈਰਾ ਵੀ ਜਿੱਥੇ ਤੁਸੀਂ ਪਲੇਸਮੈਂਟ ਜਿਹੜੀਆਂ ਅਪਲੋਡ ਕਰ ਰਹੇ ਹੋ? ਪਲੇਸਮੈਂਟ ਦੀ ਵੈਬਸਾਈਟ ਐਸ ਸੱਚ ਕੋਈ ਸੈਪਰੇਟ ਨਹੀਂ ਬਣਦੀ, ਕਿਉਂਕਿ ਖਾਲਸਾ ਕਾਲਜ ਦੀ ਵੈਬਸਾਈਟ ਆ, ਅਸੀਂ ਖਾਲਸਾ ਪਲੇਸਮੈਂਟ ਸੈੱਲ ਖਾਲਸਾ ਕਾਲਜ ਦਾ ਪਾਰਟ ਆ, ਖਾਲਸਾ ਕਾਲਜ ਦਾ ਡਿਪਾਰਟਮੈਂਟ ਆ, ਤੇ ਖਾਲਸਾ ਕਾਲਜ ਵਾਲੀ ਜਿਹੜੀ ਵੈਬਸਾਈਟ ਆ ਉਹਦੇ ਉੱਪਰ ਹੀ, ਉਹਦੇ ਵਿੱਚ ਹੀ ਸਾਡਾ ਪਲੇਸਮੈਂਟ ਜਿਹੜਾ ਇੱਕ ਸੈਕਸ਼ਨ ਬਣਿਆ, ਉਹ 'ਚ ਅਸੀਂ ਆਪਣੀਆਂ ਅਪਲੋਡ ਕਰਦੇ ਹਾਂ ਪਲੇਸਮੈਂਟ ਰਾਈਜ਼ ਬਾਰੇ, ਬੱਚਿਆਂ ਜਿਹੜੇ ਪਲੇਸਮੈਂਟਸ ਹੁੰਦੀਆਂ। ਓਕੇ, ਸੋ ਜਿਵੇਂ ਕਿ ਸਰ ਦੱਸ ਰਹੇ ਸੀਗੇ ਕਿ ਬਹੁਤ ਸਾਰੇ ਬੱਚੇ ਜਿਹੜੇ ਆ ਉਹਨਾਂ ਦੀ ਪਲੇਸਮੈਂਟਸ ਹੋ ਚੁੱਕੀਆਂ ਨੇ ਖਾਲਸਾ ਕਾਲਜ ਦੇ ਵਿੱਚ, ਸੋ ਤੁਹਾਡੇ ਰੂਬਰੂ ਅਸੀਂ ਕੁਝ ਸਟੂਡੈਂਟਸ ਜਿਹੜੇ ਆ ਉਹ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਪਲੇਸਮੈਂਟ ਖਾਲਸਾ ਕਾਲਜ ਦੇ ਵਿੱਚ ਹੋਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਬਹੁਤ ਹੀ ਥੈਂਕਫੁਲ ਹਾਂ ਖਾਲਸਾ ਕਾਲਜ ਫੈਕਲਟੀ ਮੈਂਬਰਸ ਦਾ ਐਂਡ ਖਾਲਸਾ ਕਾਲਜ ਪਲੇਸਮੈਂਟ ਸੈੱਲ ਦਾ, ਜਿਨ੍ਹਾਂ ਨੇ ਮੈਨੂੰ ਹੈਲਪ ਕੀਤੀ ਇਸ ਕੰਪਨੀ ਵਿੱਚ ਪਲੇਸ ਹੋਣ ਲਈ। ਠੀਕ ਹੈ, ਮੈਂ 1 ਸਾਲ ਤੋਂ ਭਾਰਤੀ ਫਾਊਂਡੇਸ਼ਨ ਹੈ ਐਜ਼ ਅ ਟੀਚਰ ਪਲੇਸ ਹਾਂ, ਅਤੇ ਮੈਂ ਬਹੁਤ ਬਹੁਤ ਥੈਂਕਫੁਲ ਹਾਂ ਸਾਰੇ ਟੀਚਰਸ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਜਿਨ੍ਹਾਂ ਦੀ ਮਦਦ ਨਾਲ ਮੈਂ ਇਸ ਮੁਕਾਮ ਤੱਕ ਪਹੁੰਚ ਸਕਿਆ। ਥੈਂਕ ਯੂ ਸੋ ਮੱਚ। ਆਈ ਐਮ ਈਸ਼ਰਪ੍ਰੀਤ ਕੌਰ, ਆਈ ਡਨ ਮਾਈ ਗ੍ਰੈਜੂਏਸ਼ਨ ਦੈਟ ਇਜ਼ ਬੈਚਲਰ ਆਫ ਕਮਰਸ ਫਰੋਮ ਖਾਲਸਾ ਕਾਲਜ ਅੰਮ੍ਰਿਤਸਰ। The environment of the college is so good and the teachers are like friends with the students. They are always ready to help in any situation. There are many facilities provided by the college like placements. I'm also got placed in ICICI. All the students are motivated by the teachers. At last, I want to say that I feel very happy to be a part of Khalsa College Amritsar. ਸਰ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਖਾਲਸਾ ਕਾਲਜ ਅੰਮ੍ਰਿਤਸਰ ਦੇ ਟ੍ਰੇਨਿੰਗ ਐਂਡ ਪਲੇਸਮੈਂਟ ਸੈੱਲ ਦੇ ਵਿੱਚ, ਅਤੇ ਇਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਾਂਗੇ ਜੀ ਕਰੀਅਰ ਗਾਈਡੈਂਸ ਸੈੱਲ ਦੇ ਵਿੱਚ। ਸੋ ਹੁਣ ਅਸੀਂ ਪਹੁੰਚੇ ਹਾਂ ਜੀ ਕਰੀਅਰ ਗਾਈਡੈਂਸ ਸੈੱਲ ਦੇ ਵਿੱਚ, ਜਿੱਥੇ ਗੱਲਬਾਤ ਕਰਦੇ ਹਾਂ ਕਰੀਅਰ ਗਾਈਡੈਂਸ ਸੈੱਲ ਦੇ ਡਾਇਰੈਕਟਰ ਡਾਕਟਰ ਸਾਵਨ ਸਿੰਘ ਮੰਟੋ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤਾਂ ਕਰੀਅਰ ਗਾਈਡੈਂਸ ਸੈੱਲ ਜਿਹੜਾ ਇਹ ਕਦੋਂ ਬਣਾਇਆ ਗਿਆ ਅਤੇ ਕਿਉਂ ਬਣਾਇਆ ਗਿਆ ਸੀ? ਇਹ ਤਕਰੀਬਨ 2005 ਦੀ ਗੱਲ ਆ ਜਦੋਂ ਇਸ ਨੂੰ ਬਣਾਇਆ ਗਿਆ। ਅਤੇ ਬੇਸਿਕਲੀ ਕਿਉਂਕਿ ਜਿੱਦਾਂ ਕਰੀਅਰ ਗਾਈਡੈਂਸ ਦਾ ਮਤਲਬ ਹੀ ਹੈ ਕਿ ਬੱਚਿਆਂ ਨੂੰ ਉਹਨਾਂ ਦੇ ਕਰੀਅਰ ਦੇ ਬਾਰੇ ਦੱਸਣ ਦੇ ਬਾਰੇ, ਸੋ ਬੇਸਿਕ ਏਮ ਤਾਂ ਇਹਦਾ ਇਹ ਹੀ ਸੀਗਾ ਕਿ ਕਰੀਅਰ ਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਵੇ। ਸਰ ਕੀ ਕੋਈ ਵੀ ਡਿਪਾਰਟਮੈਂਟ ਦੇ ਬੱਚੇ ਜਿਹੜੇ ਤੁਹਾਡੇ ਕੋਲ ਆ ਸਕਦੇ ਆ? ਹਾਂ, ਕਰੀਅਰ ਗਾਈਡੈਂਸ ਬੇਸਿਕਲੀ ਅਸੀਂ ਸਾਰੇ ਕੋਲੇਜ ਦੇ ਲਈ ਹੈਗੇ ਹਾਂ, ਸੋ ਇਸ ਲਈ ਅਸੀਂ ਜਿਹੜਾ ਹੈ ਸਾਰੇ ਕੋਲੇਜ ਦੇ ਬੱਚਿਆਂ ਨੂੰ ਇਨਵਾਈਟ ਕਰਦੇ ਹਾਂ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀਆਂ ਕਲਾਸਾਂ ਦੇ ਵਿੱਚ ਜਾ ਕੇ ਦੱਸੀਦਾ ਕਿ ਬਈ ਤੁਸੀਂ ਜੋ ਨਵੇਂ ਕਰੀਅਰਸ ਦੇ ਵਿੱਚ ਹੋ ਰਹੀਆਂ ਨੇ ਉਹਨਾਂ ਦੇ ਬਾਰੇ ਉਹਨਾਂ ਨੂੰ ਦੱਸੀਦਾ। ਸਰ ਕਿਵੇਂ ਗਾਈਡ ਕੀਤਾ ਜਾਂਦਾ, ਕਿਵੇਂ ਦੱਸਿਆ ਜਾਂਦਾ ਉਹਨਾਂ ਨੂੰ? ਬੇਸਿਕਲੀ ਤਾਂ ਜਦੋਂ ਅਸੀਂ ਗਾਈਡੈਂਸ ਦੀ ਗੱਲ ਕਰਦੇ ਹਾਂ
दो तरीकों के नाल है, एक है इंडिविजुअल गाइडेंस, एक है कलैक्टिव गाइडेंस। कलैक्टिव गाइडेंस तो इदा कि जिमें असी बच्चों क्लासा के इंगेज करीदा, उन्होंने क्लास गए, उन्होंने क्लास जाके उन्होंने दसिया कि भई आ नवी चीज़ा जड़ियाँ तुहाडे रिलेटेड जी है, ठीक है, वो दसिया गया। तो उस दे विचों ही बच्चे कई होंगे ने कि सर असी परसनली तुहानू मिलना चाहते। सो 9 तो 4 बजे तक मैं इत्थे हुन्ना, उन्होंने मैं अपना नंबर शेयर कर दिन्ना, वो आण के ते फिर मेरे नाल गल्लबात कर लैंदे। सर की तुहाडे जिहड़ा सैल है इहदे वल्लों कोई कैंप वगैरह जां कोई ट्रेनिंग सैशनस अजिहा? हाँ, ये असी जिहड़ा नवां बच्चा आउंदा है उन्होंने ओरिएंटेशन कोर्सेस दसदे आ, उन्होंने ओरिएंट कराईदा कि किस तरह कॉलेज दे विच जिहड़ियां नवीं कोई जो नवे कोर्सिज ने या जो कोर्स लिता उन्होंने, कई बार वो आप ही कंफ्यूज होंगे ने कि लो जी ये नवा असी कोर्स लिता है तो यदा फायदा की होगा। सो वो उन्होंने उस वेले यह भी गाइडेंस दी जाती है कि तुहाडी चॉइस जी है बिल्कुल ठीक है, तुसी इस कोर्स दे विच अगे ऐ कर सकते। 3 साल बाद तुहाडी डिग्री तो बाद इस चीज़ का कोई है ही नहीं है, पता ही नहीं है कि भाई मैं अगे जाके की करना। सो असी उन्हूं पहले साल ही उसकी ओरिएंटेशन करके उन्हूं कहीदा कि भाई आ तेरी गल जी तू डिग्री कर रहा है बहुत वधिया है, ठीक है, इस दे विच अगे 3 साल बाद तू अगे पी जी कोर्स कर सकदा या कोई डिप्लोमा कोर्स कर सकदा या इस दे नाल ही तेरी जी अगे कोई ना कोई जी है किसी ना किसी ओपरचुनिटी किसी ना किसी जॉब वाले पासे वो जा सकता। सर अगर ये कहिए कि कोई बच्चा 12th करके इतने आ रहा है वो कन्फ्यूज आ कि उन्होंने केड़ी डिग्री लेनी चाहिए केड़ा कोर्स लेना चाहिए कि वो बच्चे भी थोड़े को आ सकते हैं, मतलब कोई बाहरों बच्चा? उसका देखो वो है जो साड़ी एडमिशन सैल दे विच ड्यूटी लगती है तो साड़ा एक अलग जिहड़ा है वह एक डैस्क है जिन्हों करियर गाइडेंस काउंसलिंग सैल किया जाता, उहदे विच 3-4 जने जिहड़े हाँ असीं अलग अलग फैसिलिटीज़ तो बंदे लैके तो उत्थे बैठीदा, ठीक है। सो जिहड़ा भी प्लस टू तो बाद बच्चा आंदा जिन्हों नहीं पता है कि मैं की करना, कुछ बच्चे होंगे जिन्हों नूं पूरे फोकस ने भी आह कम करना असीं आह करना, जिन्हों नहीं पता उन्होंने असी उस डैस्क से बुला के उन्होंने पूछीदा भी तेरा किधरले पास वाले इंट्रस्ट है, उस तो बाद उस दे विच उसनू गाइड करीदा। सर फ्यूचर दे विच गल करिए तुहाडे होर की प्लान्स ने क्योंकि कोविड-19 दे दौरान? हाँ, थोड़ा कि जा इसने थोड़ा कि जा बहुत थोड़ा जा कि बहुत ज़्यादा ही धक्का होया। सो इस कारण असी फ्यूचर दे विच एक तो जिहड़ा है करियर फेस्ट करान दा साडा है, असी पिछले साल भी कराना सीगा पर हो नहीं सकिया, सो मे बी गॉड विलिंग एतकी असी करा सकांगे। सो उस दे विच असी डिफरेंट डिफरेंट एजेंसीज नूं जिहड़े करियर नाल रिलेटेड ने करियर काउंसलर्स नूं उन्हां नूं इनवाइट करांगे कि वो आण के इत्थे जिहड़ा है वह बच्चों अलग अलग फैकल्टीज के बच्चों नूं दस सकन कि तुहाडी अगे किस फैकल्टी दे विच तुसी अगे की कर सकदे हो। इस दे नाल ही असी थोड़ा जिहा इह भी चाहुंदे आ कि असी जिवें तुहाडे इस टीवी दे मीडियम दे नाल ही असी कुछ जिहड़े ऑलरेडी एसटैबलिश्ड बच्चे ने उन्हां नूं भी असी अगे जिहड़ा है वह थ्रू इंटरव्यू और थ्रू अ मीटिंग असी उन्हां नूं इह दस सकदे हां कि जे बच्चा इस फील्ड वल जा रहा है तो उन्हूं अगे जाके किस तरह की उहदी प्लैनिंग या किस तरह वो कुछ कर सकदा। सो इस तरह दीआं प्लैनस है ने, सो गॉड विलिंग अगर ठीक रहे हालात ते असी करांगे। सो दैट मीनस कि अगर जो तुम स्टूडेंट हो तो खालसा कॉलेज अमृतसर के करियर गाइडेंस सैल आके किसी भी तरह की गाइडेंस जी लै सकते हो, पर जो तुम्हें लगता है कि तुम पास आउट हो तुम एक अच्छे करियर के चल रहे हो तो भी तुम इतने इसे गाइडेंस देने के लिए स्टूडेंट्स जुड़न के लिए भी इतने आ सकते हो। बिल्कुल बिल्कुल। सो हूँ गलबात करते हैं जी प्रिंसीपल ऑफ खालसा कॉलेज अमृतसर डॉक्टर महल सिंह जी। खालसा कॉलेज ट्रेनिंग प्लेसमेंट सैल बहुत कामयाबी नाल चल रहा है, जिदे इंचार्ज सरदार हरभजन सिंह ने हैड कंप्यूटर डिपार्टमेंट है, वो ट्रेनिंग ते प्लेसमेंट का मतलब आ पहले बच्चों को ट्रेन किया जाता, उन्होंने तैयार किया जाता, उन्होंने कोचिंग दी जाती है, फिर अगे वख वख कंपनियां जिवें इनफोसिस फिर TCS HDFC बैंक फिर Amazon इह जिहियां बहुत सारिया रिप्यूटेड कंपनियां जिहड़ियां कि बड़े अच्छे पैकेज देंदियां है उन्होंने बुला के फिर वो जो उन्होंने कंपनियां की जो रिक्वायरमेंट आ टेस्ट लेंदे आ फिर इंटरव्यू लेंदे आ फिर बच्चों की चोन होंगी है। और ये साडा जिहड़ा ट्रेनिंग ते प्लेसमेंट सैल आ इहदियां मतलब कोशिशां नाल ही साडा जिहड़ी वोकेशनल कोर्स आ जिहड़ी BVOC आई जां रहे असीं MOU कीते आ मैंबर ऑफ अंडरस्टैंडिंग वो भी साढ़े एक किस्म का साढ़े ट्रेनिंग ते प्लेसमेंट का हिस्सा है क्योंकि एक ऑटोनमस कॉलेज है साडा बहुत
ਵੱਡਾ ਕਾਲਜ ਹੈ ਇਹਨੇ ਪੀ ਜੀ ਕੋਰਸ ਆ ਔਰ ਇਹ ਬੜਾ ਇਫੈਕਟਿਵਲੀ ਸਾਡੇ ਸਰਦਾਰ ਹਰਭਜਨ ਸਿੰਘ ਦੀ ਨਿਗਰਾਨੀ ਸੁਪਰਵੀਜ਼ਨ ਥੱਲੇ ਬਹੁਤ ਕਾਮਯਾਬੀ ਨਾਲ ਚੱਲ ਰਿਹਾ ਔਰ ਇਹਦਾ ਬੱਚਿਆਂ ਨੂੰ ਬਹੁਤ ਫਾਇਦਾ ਹੋ ਰਿਹਾ ਕਿਉਂਕਿ ਆਫਟਰ ਆਲ ਤਾਂ ਹਰ ਬੱਚੇ ਦਾ ਡਿਗਰੀ ਕਰਕੇ ਮੁੱਖ ਮੋਟਿਵ ਉਹਦਾ ਏਮ ਜੋਬ ਹੀ ਹੁੰਦਾ ਅਤੇ ਇਹ ਬੱਚਿਆਂ ਨੂੰ ਜੋਬ ਦੇਣ ਦੇ ਵਿੱਚ ਦਵਾਉਣ ਦੇ ਵਿੱਚ ਜੋਬ ਲਈ ਤਿਆਰ ਕਰਨ ਦੇ ਵਿੱਚ ਆਪਣੀ ਬਹੁਤ ਵੱਡੀ ਭੂਮਿਕਾ ਨਿਭਾ ਰਿਹਾ ਇਸ ਦੇ ਨਾਲ ਨਾਲ ਸਾਡਾ ਕੈਰੀਅਰ ਗਾਈਡੈਂਸ ਸੈੱਲ ਵੀ ਆ ਜਿਹਦੇ ਇੰਚਾਰਜ ਸਾਡੇ ਡਾਕਟਰ ਸਾਧੂ ਸਿੰਘ ਮੰਟੋ ਨੇ ਉਹ ਇਸ ਕਿਸਮ ਦੀ ਗਾਈਡੈਂਸ ਦਿੰਦੇ ਆ ਵੀ ਜਿਵੇਂ ਬੱਚਿਆਂ ਨੂੰ ਗ੍ਰੈਜੂਏਸ਼ਨ ਕਰਕੇ ਅੱਗੇ ਕਿਹੜੇ ਪਾਸੇ ਉਹ ਜਾ ਸਕਦੇ ਆ ਕਿਹੜੀ ਮਾਸਟਰ ਕਰ ਸਕਦੇ ਆ ਜਾਂ ਕਿਹੜੇ ਫੀਲਡ 'ਚ ਜਾਣਾ ਚਾਹੁੰਦੇ ਆ ਜਾਂ ਕਈ ਬੱਚੇ ਐਸੇ ਵੀ ਆ ਜਿਹੜੇ ਸਾਡੇ ਕੋਲ ਪੜ੍ਹ ਰਹੇ ਆ ਉਹਨਾਂ ਦੇ ਭੈਣ ਭਾਈ ਵੀ ਸਾਨੂੰ ਅੱਗੇ ਕੀ ਕਰਨਾ ਚਾਹੀਦਾ ਸਾਡੀ ਪਲੱਸ ਟੂ ਦੇ ਵਿੱਚ ਇਹ ਸਟਰੀਮ ਆ ਅਸੀਂ ਅੱਗੇ ਸਾਇੰਸ ਤੋਂ ਕੀ ਮਤਲਬ ਅੱਛਾ ਰਹੇਗਾ ਕਮਰਸ 'ਚ ਕੀ ਰਹੇਗਾ ਉਹ ਇਸ ਕਿਸਮ ਦੀ ਸਾਰੀ ਗਾਈਡੈਂਸ ਵੀ ਦਿੰਦੇ ਆ ਪਲੱਸ ਨਾਲ ਉਹ ਜਦੋਂ ਵੱਖ ਵੱਖ ਜੋਬ ਨਿਕਲਦੀਆਂ ਉਹਨਾਂ ਕੋਲ ਇੱਕ ਉਹ ਸਾਰੀ ਐਡਵਰਟਾਈਜ਼ਮੈਂਟ ਦਾ ਇੱਕ ਬੋਰਡ ਵੀ ਆ ਜਿਹੜਾ ਬੱਚਿਆਂ ਨੂੰ ਉੱਥੋਂ ਹੈਲਪ ਲੈਂਦੇ ਆ ਵੀ ਕਿਹੜੇ ਪਾਸੇ ਕੀ ਪੋਸਟਾਂ ਨਿਕਲ ਰਹੀਆਂ ਕਿਸ ਤਰ੍ਹਾਂ ਨਿਕਲ ਰਹੀਆਂ ਅਤੇ ਉਹ ਮਤਲਬ ਇਨ ਫਿਊਚਰ ਬੱਚੇ ਨੇ ਕੀ ਪੜ੍ਹਨਾ ਕਿਹੜੇ ਪਾਸੇ ਜਾਣਾ ਜਾਂ ਉਹਨੂੰ ਜੋਬ ਦੇ ਸੰਬੰਧੀ ਇਨਫੋਰਮੇਸ਼ਨ ਜਿਹੜੀ ਆ ਉਹ ਸਾਡਾ ਕੈਰੀਅਰ ਗਾਈਡੈਂਸ ਸੈੱਲ ਦਿੰਦਾ।